ਤੇ ਸਿਆਣੇ ਕਹਿੰਦੇ ਆ ਜਦੋਂ ਵੀ ਹੜ੍ਹ ਆਉਂਦਾ ਨਾ ਉਹ ਭਾਦੋਂ ਚ ਆਉਂਦਾ। ਹੜ੍ਹ ਕਦੇ ਸੌਣ ਚ ਨਹੀਂ ਆਉਂਦੇ ਹੁੰਦੇ, ਹਾੜ ਚ ਨਹੀਂ ਆਉਂਦੇ। ਇਹ ਪਿੰਡ ਮੰਡਾਲਾ ਛੰਨਾ ਹੈ। 2 ਸਾਲ ਪਹਿਲਾਂ ਇਲਾਕਾ ਵੀ ਡੁੱਬਿਆ, ਪਹਿਲਾਂ ਵੀ ਡੁੱਬੇ। ਲਗਾਤਾਰ ਤੀਸਰੀ ਵਾਰ ਡੁੱਬ ਚੁੱਕਾ ਜੀ। ਇਹ ਪਿੰਡ ਗੱਟਾ ਮੁੰਡੀ ਕਾਸੂ ਬਿਲਕੁਲ ਦਰਿਆ ਦੇ ਨਾਲ ਦਾ ਪਿੰਡ ਆ। ਧੱਕਾ ਬਸਤੀ ਇਹਨੂੰ ਕਹਿੰਦੇ ਨੇ। ਬਹੁਤ ਸਾਰੀ ਜ਼ਮੀਨ 'ਚ ਪਾਣੀ ਆ ਚੁੱਕਾ ਹੈ। ਕੱਲ ਸਵੇਰ ਤੋਂ ਆਇਆ ਤਕਰੀਬਨ ਝੋਨੇ ਵਗੈਰਾ ਡੁੱਬ ਗਏ ਕਾਫੀ ਸਾਰੇ। ਘਰਾਂ ਚੋਂ ਹੀ ਸਮਾਨ ਅਸੀਂ ਕੱਲ ਕੱਢ ਲਿਆ ਕੁਛ ਵਿੱਚ ਜੀ ਲੋਹੀਆਂ ਸਾਈਡ ਨੂੰ ਕੱਢਿਆ ਵਾ। ਹਾਂ ਨੇ ਘਰਾਂ ਚੋਂ ਸਮਾਨ ਲੈ ਗਏ ਥੋੜਾ ਬਹੁਤਾ ਕੱਢ ਕੇ। ਜੋ ਹੁਣ ਕਿੱਦਾਂ ਕੀ ਲੱਗਦਾ ਆ ਵੀ ਕੱਲ ਦਾ ਜਿੱਦਾਂ ਵਧਿਆ ਆ ਪਾਣੀ ਇਹ ਜਾਂ ਘਟਿਆ ਆ? ਪਾਣੀ ਵਧਿਆ ਹੋਇਆ ਜੀ ਕੱਲ ਨਾਲੋਂ। ਤੇ ਪਾਣੀ ਅੱਗੇ ਨਾਲੋਂ ਵੱਧਦਾ ਜਾ ਰਿਹਾ। ਇਸ ਬੰਨ ਦੇ ਵਿੱਚ ਪਾਣੀ ਥੋੜਾ ਹੀ ਨੀਵਾਂ ਰਹਿ ਗਿਆ। ਇਸ ਬੰਨ ਨੂੰ ਅਸੀਂ ਅਪੀਲ ਕਰਦੇ ਭੈਣ ਭਰਾਵਾਂ ਨੂੰ ਆਗੇ ਨੂੰ ਤਕੜਾ ਕੀਤਾ ਜਾਵੇ ਜੀ ਤੇ ਲੋਕ 50000 ਕਿੱਲਾ ਝੋਨੇ ਦਾ ਬਚ ਸਕਦਾ ਜੀ ਜੇ ਬਚਾਉਣਾ ਹੋਵੇ ਤਾਂ। 50,000 ਕਿੱਲਾ ਇੱਥੋਂ ਲੈ ਕੇ ਆਲੀ ਤੱਕ ਜਾਂਦਾ ਪਾਣੀ ਇਹਦਾ।